ਜਿਹੜੇ ਨਾ ਇੱਕ ਮਸ਼ੀਨਾਂ ਦੇ ਉੱਤੇ ਅੱਛੇ ਤਰੀਕੇ ਨਾਲ ਕੱਟਸ ਬਣਾ ਕੇ ਉਹਦੀ ਕੱਟ ਬੇਸ ਅਸੀਂ ਮਾਰਕੀਟਿੰਗ ਕਰਦੇ ਹਾਂ। ਪੈਕਿੰਗ ਵੀ ਬੜੀ ਅੱਛੀ, ਇੱਕ ਉਹਨੂੰ ਅੱਜ ਕੱਲ੍ਹ ਕਹਿੰਦੇ ਜੀ ਕਿ ਮੋਡੀਫਾਈਡ ਇਨਵਾਇਰਮੈਂਟ ਕੰਟਰੋਲ ਨਾਲ ਉਹਦੀ ਪੈਕਿੰਗ, ਜਿਹਦੇ ਵਿੱਚ ਇੱਕ ਉਹਦੀ ਸ਼ੈਲਫ ਲਾਈਫ ਬਿਹਤਰ ਹੋ ਜਾਂਦੀ। ਅਤੇ ਜਿਤਨੇ ਵੀ ਲੇਟੈਸਟ ਟੂਲਸ ਨੇ ਮੀਟ ਟੈਕਨੋਲੋਜੀ ਦੇ, ਉਹਦੇ ਮੁਤਾਬਕ ਉਹ ਅਸੀਂ ਉਹਨੂੰ ਤਿਆਰ ਕਰਦੇ ਹਾਂ। ਅੱਛਾ, ਅਸੀਂ ਸੁਣ ਰਹੇ ਹਾਂ ਕਿ ਊਠਣੀ ਦਾ ਦੁੱਧ ਜਿਹੜਾ ਉਹ ਲਾਈਫ ਸਟਾਈਲ ਦੇ ਤਾਬਨ ਦੇ ਨਾਲ ਤੁਸੀਂ ਮਿਲ ਕੇ ਅਤੇ ਉਹ ਅੱਜ ਕੱਲ੍ਹ ਲੋਕਾਂ ਨੂੰ ਦੇ ਰਿਹਾ, ਉਹ ਕੀ ਪ੍ਰੋਜੈਕਟ ਹੈ ਤੁਹਾਡਾ? ਉਹ ਦੇਖੋ ਜੀ, ਸਾਡੇ ਚੋਲਿਸਤਾਨ ਦੇ ਏਰੀਆ ਦੇ ਵਿੱਚ ਔਰ ਪੱਖਣ ਦੇ ਏਰੀਏ 'ਚ ਊਠਾਂ ਦੇ ਉੱਤੇ ਉਹਦੇ ਦਾਰੋ ਮਦਾਰ ਉਹਨਾਂ ਲੋਕਾਂ ਦਾ, ਲੇਕਿਨ ਉਹਨਾਂ ਕੋਲ ਮਾਰਕੀਟ ਨਹੀਂ ਸੀ। ਠੀਕ। ਔਰ ਇੱਕ ਊਂਟ ਅਤੇ ਦੁੱਧ ਦੀ ਇੱਕ ਆਪਣੀ ਅਫਾਦੀਅਤ ਹੈ, ਇੱਕ ਉਹਦੀ ਇੱਕ ਨਿਊਟ੍ਰੀਸ਼ਨਲ ਵੈਲਿਊ ਵੀ ਹੈ। ਨਾਜ਼ਰੀਨ ਨੂੰ ਕੀ ਉਹਦਾ ਫਾਇਦਾ ਕੀ? ਉਹਦੇ ਇੱਕ ਉਹਦੇ ਮੁਨਾਫਿਤ ਲਈ ਇਨਸੁਲਿਨ ਫੈਕਟਰ ਵੀ ਹੈ ਇਹਦੇ ਵਿੱਚ, ਮਤਲਬ ਜਿਹੜੇ ਸ਼ੂਗਰ ਦੇ ਮਰੀਜ਼ ਲਈ ਵੀ ਬਿਹਤਰ ਹੈ ਉਹ ਅਗਰ ਇਹ ਦੁੱਧ ਪੀਣ ਦੇ ਫਾਇਦਾ ਹੋਏ। ਹਾਂਜੀ ਬਿਲਕੁਲ। ਫਿਰ ਇਹਦੇ ਜਿਹੜੇ ਐਕਨੀ ਵਗੈਰਾ ਹੈ ਉਹਦੇ ਵਾਸਤੇ ਵੀ ਇਹ ਬਿਹਤਰ ਹੈ। ਮਸਲਾ ਇਹ ਹੈ ਜੀ ਕਿ ਉਸ ਫਾਰਮਰ ਦੇ ਲਈ ਵੀ ਮਾਰਕੀਟ ਨਹੀਂ ਸੀ, ਉਹਨੂੰ ਵੀ ਅਸੀਂ ਉੱਥੋਂ ਲੈ ਕੇ ਉਹਨੂੰ ਉਹਦੀ ਆਰਗਨਾਈਜੇਸ਼ਨ ਬਣਾਈ, ਉਹਨਾਂ ਨੂੰ ਰਜਿਸਟਰ ਕੀਤਾ, ਉੱਥੇ ਚਿਲਰ ਲਗਾਏ ਔਰ ਉਹਨੂੰ ਆਪਣੇ ਕੈਂਪਸ 'ਤੇ ਪਤਾ ਕਿ ਡੇਅਰੀ ਟੈਕਨੋਲੋਜੀ ਡਿਪਾਰਟਮੈਂਟ 'ਚ ਆਉਂਦਾ, ਉਹਦੀ ਕੁਆਲਿਟੀ ਚੈੱਕ, ਉਹਦੇ ਪੈਸਚਰਾਈਜੇਸ਼ਨ ਔਰ ਉਹਦੀ ਫੂਡ ਗ੍ਰੇਡ ਬੋਟਲ 'ਚ ਪੈਕਿੰਗ ਕਰਕੇ ਜਿਤਨੇ ਵੱਡੇ ਸੁਪਰ ਸਟੋਰ ਲਾਹੌਰ ਔਰ ਫੈਸਲਾਬਾਦ 'ਚ ਅਜੇ ਅਸੀਂ ਸਪਲਾਈ ਕੀਤਾ ਔਰ ਅੱਗੇ ਇਰਾਦਾ ਹੈ ਕਿ ਇਹਨੂੰ ਹੋਰ ਬਣਾਇਆ ਜਾਵੇ। ਦੇਖੋ ਸਹੀ ਜੀ ਭੱਟੀ ਸਾਹਿਬ, ਤੁਸੀਂ ਸਾਬਕ ਸਦਰ ਵੀ ਰਹੇ ਹੋ, ਇਹ ਮੈਨੂੰ ਇਹ ਦੱਸੋ ਤੁਹਾਡੇ 'ਤੇ ਇਲਜ਼ਾਮ ਬੜੇ ਨੇ। ਲੋਕ ਕਹਿੰਦੇ ਜੀ ਮੁਰਗੀ ਜਿਹੜੀ ਹੈ ਉਹ ਤੁਸੀਂ ਕੋਈ ਪਤਾ ਨਹੀਂ ਕੋਈ ਉਹ ਖਾ ਕੇ ਲੋਕ ਬਿਮਾਰ ਹੋ ਰਹੇ ਨੇ, ਵਿੱਚੋਂ ਮਸਲਾ ਅਸਲ ਗੱਲ ਕੀ? ਦੇਖੋ ਜੀ, ਅਸਲ ਹਕੀਕਤ ਇਹ ਹੈ ਕਿ ਮੁਰਗੀ ਬਿਮਾਰ ਬੰਦਾ ਖਾਂਦਾ ਤਾਂ ਕਿ ਸਿਹਤਮੰਦ ਹੋ ਜਾਏ। ਔਰ ਇਹ ਵੀ ਤੁਸੀਂ ਜ਼ਰਾ ਦਿਨ 'ਚ ਰੱਖ ਲੈਣਾ ਕਿ ਇਹ ਕੇਸ ਜਿਹੜਾ ਸੁਪਰੀਮ ਕੋਰਟ 'ਚ ਲੱਗਿਆ। ਜੀ ਬਿਲਕੁਲ, ਸੁਪਰੀਮ ਕੋਰਟ ਦੇ ਵਿੱਚ ਪੋਲਟਰੀ ਦਾ ਸਬਜੈਕਟ ਡਿਸਕਸ ਹੋ ਰਿਹਾ ਹੈ। ਅੱਛਾ, ਜਦ ਤੁਸੀਂ ਫਰਮਾਇਆ ਸੀ ਮੁਤਮਿਨ ਹੋ ਇਹ ਕੇਸ ਲੜਨਾ ਚਾਹੀਦਾ ਸੀ? ਅੱਛੀ ਗੱਲ ਹੈ ਜੀ, ਸੁਪਰੀਮ ਕੋਰਟ ਨੇ ਬੜਾ ਅੱਛਾ ਉਹਦੇ 'ਚ ਸਟੈਪ ਲਿਆ। ਅੱਛਾ, ਔਰ ਇੱਕ ਕਿਸਮ ਦੀ ਫੈਕਟ ਫਾਈਂਡਿੰਗ ਦਾ ਇੱਕ ਸਿਸਟਮ ਇੱਕ ਪ੍ਰੋਸੈਸ ਚੱਲ ਰਿਹਾ ਹੈ ਜੀ। ਉਹਦੇ ਵਿੱਚ ਬਹੁਤ ਅੱਛੀ ਗੱਲ ਹੈ ਕਿ ਆਮ ਕੰਜ਼ਿਊਮਰ ਵਾਸਤੇ ਵੀ ਇੱਕ ਕਿਸਮ ਦਾ, ਉਹ ਕਹਿੰਦੇ ਨਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ, ਉਹਦੇ ਵਿੱਚ ਰਿਐਲਿਟੀ ਖੁੱਲ੍ਹ ਕੇ ਸਾਹਮਣੇ ਆ ਜਾਏਗੀ। ਤਾਂ ਇਹ ਬੜੀ ਅੱਛਾ ਸਟੈਪ ਹੈ ਮਤਲਬ। ਔਰ ਉਹਦੇ ਵਿੱਚ ਬਲਕਿ ਇਹ ਜਿਸ ਤਰ੍ਹਾਂ ਕਿਹਾ ਜਾਂਦਾ ਸੀ, ਤੁਸੀਂ ਫਰਮਾਇਆ ਕਿ ਲੋਕਾਂ ਨੂੰ ਹੈ ਕਿ ਜੀ ਹਾਰਮੋਨ ਸਟੀਰੋਇਡ ਪਾਏ ਜਾਂਦੇ ਨੇ, ਉਸ ਕਨੈਕਸ਼ਨ ਦੇ ਵਿੱਚ ਅੱਗੇ ਲੋਕ ਆਪਣੀ ਇੱਕ ਬਣਾ ਲੈਂਦੇ ਨੇ ਕਿ ਜੀ ਬੱਚੀਆਂ ਜਲਦੀ ਜਵਾਨ ਹੋ ਜਾਂਦੀਆਂ ਨੇ ਜਾਂ ਉੱਚੇ